أعوذ بالله من الشيطان الرجيم. بسم الله الرحمن الرحيم. گزارش ہے بھائی کل دا سی سورت سجدہ دا آخری سبق پڑھیا، اج تو اللہ دا نام لے کے سورت احزاب شروع کراں گے. سورت احزاب دے وچ تین موضوع ڈسکس کیتے گئے نے، مین فوکس اے انہاں تین باتاں دے رہے گا. اس دا سمجھ لو دعویٰ کی یہ تین چیزاں نے. ہاں جی، ایک تے اصول دے وچ اختلاف مشرکین دے نال، کس بات دے وچ؟ اصول دے وچ دو باتاں جڑیاں نے وہ بدعت ایک ایسی پیدا ہو گئی آئی انہاں دے وچ، وہ فروعی اختلاف نے جنہاں دے مشرکین پکے ہو گئے. وہ بات مشرکین نو سمجھائیاں جا رہی نے بھائی اے خام خواہ اپنی ضد ہٹ درمی تے قائم ہے نہ رہو. اچھا جی، مین چیز تے وہی ہے جڑی کہ سورت سجدہ دے وچ توحید دے بارے ڈسکس کیتی گئی. توحید تے مین رولا جڑا مشرکین دا ہا، بار بار نبی علیہ الصلوۃ والسلام کولوں آمدے رہندے ہاں بھائی ایک ہی تے بات اسی آخدے ہاں. کیڑی بات اسی آخدے ہاں؟ کہ ساڈے انہاں معبوداں نو، چھوٹے معبوداں نو دی مشکل کشائی مان لو، انہاں دی شفاعت مان لو، بھی اسی جا کے جڑی عرضی پیش کردے ہاں وہ ساڈی عرضی باری تعالیٰ کو یس کرا کے دے دینا. گل تو اتنی ساری اندے وچ تہانوں منن تے کی حرج؟ اس بات تے نبی علیہ الصلوۃ والسلام نو پابند کیتا گیا بھی انہاں دی کسی بات دا نو قبول نہیں کرنا. نبی تو ہوندا ہی ہے بہت دور بات، اور تہانوں تے بھیجا ہی اس مقصد واسطے روشنی بنا کے بھائی یہ سارا مشرقین نے جڑا کوئی اتنے دا پیچ کھیڈے ہوئے نے، انہوں نے دا پیچ بند کرنے، یہ انہوں کا دا ہے بھائی. یہ صرف ایویں تھوڑی جی مشکل کشائی مان لو. ہوں تھی مین دسو بھائی یہ ہوئی تو کرن لئی سارے امبے یار. ہاں جی، اج ساڈے بھی بہانا کی ہے مسلمانوں نے؟ نہیں یار، یہ درگاہ والے آخر کچھ نہیں. اچھا تھی ویخ لو، ولایت کا ایسا کوئی عقیدہ کیش کرا دے نے. ہاں جی، رسالت دی محبت ایسی کوئی کیش کرا دے نے پٹھے طریقے دے نال، اگلے دی مت مار دے نے کہ بندہ آخدا یار ہن نبی بھی مشکل کشا نہیں ہے، ہن رسول بھی مشکل کشا نہیں ہے، اچھا غوث پاک یار اینا بھی نہیں کام کر سکدے. اے بھائی اے بابی اگاں دی اگاں شیاں ٹپے ہوئے نے. اچھا اے ظالمو، اوے ظالمو، اوے تسی تک اچھا اینا ہی نہیں کسے نو پتہ بھی اسی تے کلمہ ہی پڑھیا ہے، اسی کلمے دے اقراری کیا ہے لا الہ الا اللہ محمد الرسول اللہ. محمد الرسول اللہ جڑی بات لے کے آئے نے، جڑی رسالت لے کے آئے نے، جڑا پیغام لے کے آئے نے لا الہ الا اللہ دا اسی او مننے ہاں، اسی سارے درباراں تو برات کرنے ہاں. روئے زمین تے کعبۃ اللہ تو علاوہ جننے دربار نے اسی انہاں تو برات کرنے ہاں، اسی انہاں دے لاگو ہی نہیں لگدے. او اے تا کیدا بنا کے تسی کلمہ پڑھیا اے تسی لکھ بندہ کٹھا کر لو، اے آر والے دا انہوں پوچھو بھی یار آپ کی کلمہ پڑھیا، تسی آخر دے تو ہونے میں یار کی گلہ کر رہے، اور تسی عزماؤ بھائی لکھ بندے کو پوچھو بھی یار کلمہ جو پڑھیا آپ پاں انہیں کی مطلب. اچھا ہوں جتا ہوگا گیڑا دے کے تو بڑا نکل سی گا، ہوں میں نو یار انہیں انہیں بھی نہیں پتا،
ਤੂੰ ਇੰਨਾ ਹੀ ਸਾਨੂੰ ਵੈਲਿਊ ਸਮਝਣਾ ਵੀ ਸਾਨੂੰ ਕਲਮੇ ਦਾ ਮਾਣੇ ਦਾ ਨਹੀਂ ਪਤਾ, ਪਤਾ ਕੋਈ ਨਹੀਂ ਹੁੰਦਾ। ਅਸੀਂ ਕਾਹਦੀ ਦਾਵਤ ਦਿੰਦੇ ਹਾਂ? ਕਲਮੇ ਦੀ ਦਾਵਤ ਦਿੰਦੇ ਹਾਂ ਨਾ ਬਈ, ਆਣ ਕੇ ਕਲਮਾ ਸਾਡੇ ਕੋਲ ਸਿੱਖ ਲਓ ਤੇ ਕੁਰਾਨ ਕੀ ਕਲਮੇ ਦਾ ਮਾਣਾ ਸਿਖਾਉਂਦਾ। ਹਾਂਜੀ, ਉਹ ਅੱਗੋਂ ਸਾਨੂੰ ਇੰਨਾ ਵੀ ਨਹੀਂ ਪਤਾ ਯਾਰ, ਤੂੰ ਕੀ ਸਮਝਣਾ ਹੁਣ, ਤੂੰ ਨਵਾਂ ਮੌਲਵੀ ਉੱਠਿਆ। ਹਾਂਜੀ, ਤੈਨੂੰ ਪਤਾ ਲੱਗ ਗਿਆ, ਬਾਕੀ ਸਾਰੇ ਕੂੜ ਦੂੜ ਲੈ ਗੱਲ ਨੂੰ ਇੱਥੇ। ਓ ਜੀ, ਇਹ ਨਵਾਂ ਕਲਮਾ ਪੜ ਗਿਆ ਬਈ, ਉਸ ਦੇ ਹੱਥ 'ਚ ਕੁਛ ਵੀ ਕੋਈ ਨਹੀਂ। ਹਾਂਜੀ, ਐਡੀ ਵੱਡੀ ਦਰਗਾਹ ਦੁਨੀਆਂ ਝੁਕਦੀ ਪਈ ਏ, ਇਹ ਸਾਰੀ ਦੁਨੀਆਂ ਪਾਗਲ ਹੋਈ ਹੋਈ ਹੈ। ਹੁਣ ਦੱਸ, ਇਹ ਜਵਾਬ ਹੈ ਅੱਗੋਂ? ਇਹ ਕੁਰਾਨ ਦੇ ਜਵਾਬ ਨੇ? ਪਤਾ ਨਹੀਂ ਬਈ, ਸ਼ਿਰਕ ਹੁੰਦੀ ਕੀ ਸ਼ਾਇ? ਮੈਂ ਸ਼ਿਰਕ ਤੋਂ ਇਨਕਾਰ ਕੀਤਾ ਹੈ ਤੇ ਫਿਰ ਕਲਮਾ ਪੜਿਆ ਹੈ। ਹਾਂਜੀ, ਕੱਖ ਦਾ ਪਤਾ ਨਹੀਂ, ਸਿਰ ਡਾਈ ਖੁਲਤੇ। ਅੱਛਾ, ਤੁਸੀਂ ਇੰਨਾ ਹਿਸਾਬ ਲਾਓ, ਅੱਲਾ ਪਾਕ ਆਖਦਾ ਜਿਹੜਾ ਮੇਰੇ ਇਸ ਨਸੀਹਤ ਤੋਂ ਦੂਰ ਹਟਦਾ ਹੈ ਨਾ, ਮੇਰੀ ਇਸ ਨਸੀਹਤ ਤੇ ਕੰਨ ਨਹੀਂ ਧਰਦਾ, ਇਹ ਰਾਜ ਕਰਦਾ, ਮੈਂ ਉਹਦਾ ਜੀਣਾ ਹਰਾਮ ਕਰ ਦਿਆ, ਉਹਦਾ ਜੀਣਾ ਮੁਸ਼ਕਲ ਹੋ ਜਾਏਗਾ, ਹਰ ਪਾਸੋਂ ਆਫਤਾਂ ਟੁੱਟ ਟੁੱਟ ਕੇ ਪੈਣਗੀਆਂ। ਆਫਤਾਂ ਵੀ ਟੁੱਟ ਟੁੱਟ ਕੇ ਪਾਉਂਦੀਆਂ ਪਈਆਂ ਨੇ ਕੁਰਾਨ। ਅੱਛਾ, ਇਹ ਤੁਹਾਨੂੰ ਮੈਂ ਇੱਕ ਦੱਸਾਂ, ਪਤੇ ਦੀ ਗੱਲ ਹੀ ਨੇ, ਆਹ ਜਿਹੜੀ ਰੱਬ ਦੀ ਖਾਸ ਰਹਿਮਤ ਹੋਈ ਹੈ ਨਾ ਸਾਡੇ ਤੇ, ਅਮਤ ਨੇ ਕੁਰਾਨ ਦੀ ਜ਼ਿੰਮੇਵਾਰੀ ਬਾਰੀ ਤਾਲਾ ਨੇ ਲੈ ਲਈ, ਨਹੀਂ ਤਾਂ ਅੱਜ ਰੋਣਾ ਹਾਂ। ਯਕੀਨ ਕਰੋ ਅਸੀਂ ਵੀ ਹੱਕ ਕਿੱਥੋਂ ਲੱਭੀਏ, ਬਈ ਇੰਨੀ ਕਿਤਾਬ ਲਿਖ ਦਿੱਤੀ ਹੈ ਇਹਨਾਂ ਨੇ ਤਫਸੀਰ ਦੇ ਨਾਂ ਤੇ, ਇਹਦੇ ਵਿੱਚ ਧੋਖੇ ਲਿਖ ਦਿੱਤੇ ਨੇ, ਉੱਥੇ ਕੌਣ ਮਾਈ ਦਾ ਲਾਲ ਹੱਕ ਲੱਭੂ? ਕੀ ਇਹ ਕਿ ਹੁਣ ਜੋ ਵੀ ਜਿਤਨਾ ਮਰਜ਼ੀ ਹੈ ਬਦਲ ਲਵਣ, ਹਦੀਸਾਂ ਬਦਲ ਲਵਣ, ਤਫਸੀਰਾਂ ਬਦਲ ਦੇਵਣ, ਜੋ ਮਰਜ਼ੀ ਕਰਨ, ਲੇਕਿਨ ਮਤ ਨੇ ਕੁਰਾਨ ਨੂੰ ਇਹਨਾਂ ਨੂੰ ਆਪ ਉਤਰੋ ਹੱਥ ਲਾ ਕੇ ਵਿਖਾਓ। ਹਾਂਜੀ, ਅੱਗੇ ਜੁਮਲੇ ਤਾਂ ਅੱਛਾ ਜੀ, ਗੱਲ ਸਮਝ ਲੱਗ ਗਈ ਬਈ, ਮੇਨ ਉਹ ਬਾਤ ਹੈ ਜਿਹੜੀ ਬਈ ਇਹਨਾਂ ਨੇ ਯਾਰ ਮੁਸ਼ਕਲ ਕੁਸ਼ਾ, ਹੁਣ ਬੱਲਾ ਹਜ਼ਰਤ ਅਲੀ ਰਜ਼ੀ ਅੱਲਾਹ ਤਾਲਾ ਮੁਸ਼ਕਲ ਕੁਸ਼ਾ ਹੀ ਨਹੀਂ। ਅੱਛਾ, ਹੁਣ ਜਿਹੜਾ ਨਹੀਂ ਪਤਾ ਉਹ ਵੀ ਟੋਪੀ ਰੁਕ ਕੇ ਜੁਮਾ ਪੜ੍ਹ ਕੇ ਆਇਆ ਖਲੋਤਾ ਹੈ, ਤੇ ਫਰਜ਼ ਕਰੋ ਬਹਿਸ ਛੇੜ ਪਈ ਹੈ ਬਈ ਯਾਰ ਨਹੀਂ ਹਜ਼ਰਤ ਅਲੀ ਉਲ ਮੁਰਤਜ਼ਾ ਨੂੰ ਮੁਸ਼ਕਲ ਕੁਸ਼ਾ ਨਹੀਂ ਸੀ। ਤੋਬਾ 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 ਤੋਬਾ। ਅੱਛਾ, ਉਹਨੇ ਤੋਬਾ ਤੋਬਾ ਕੀ ਕੀਤੀ ਹੈ ਬਈ ਹਜ਼ਰਤ ਅਲੀ ਨੂੰ ਇਹ ਮੁਸ਼ਕਲ ਕੁਸ਼ਾ ਹੀ ਨਹੀਂ ਸਮਝਣੇ? ਵੀ ਤੈਨੂੰ ਪਤਾ ਹੈ ਬਈ ਕੁਰਾਨ ਕੀ ਹੁੰਦਾ? ਕੋਈ ਪਤਾ? ਉਹ ਤੈਨੂੰ ਪਤਾ ਹੈ, ਤੂੰ ਉਂਝ ਤਾਂ ਬੜਾ ਚੁੱਪੜ ਚੁੱਪੜ ਕੇ ਸੁਨਤਾਂ ਐ ਪੂਰੀਆਂ ਕਰਨੀਆਂ ਨੇ ਜੁਮੇ ਦੀਆਂ ਜੀ, ਮਿਸਬਾਕ ਕਰਨਾ ਹੈ ਜੀ, ਇੰਝ ਟੁਰਨਾ ਹੈ ਜੀ, ਇੰਝ ਕੁਛ ਬੋਲ ਲਾਉਣੀ ਹੈ ਜੀ, ਨਹਾਉਣਾ ਹੈ ਧੋਣਾ ਹੈ। ਉਹ ਜ਼ਾਲਮਾ, ਤੂੰ ਕਲਮਾ ਪੜਿਆ, ਤੈਨੂੰ ਇਹ ਹੀ ਨਹੀਂ ਪਤਾ ਕਿ ਮੌਲਾ ਅਲੀ ਅਲ ਮੁਰਤਜ਼ਾ ਜਿਹੜੇ ਹੈ ਨਾ ਮੁਸ਼ਕਲ ਕੁਸ਼ਾ ਹੈ ਕਿ ਨਹੀਂ? ਇੱਥੇ ਆਣ ਕੇ ਸੁਣਿਆ ਟੱਕਰੀ, ਇੱਥੇ ਆ ਕੇ ਗੱਲ ਦਾ ਖਾਤਮਾ ਹੋ ਗਿਆ। ਇਹੋ ਬਾਤ ਇਸੇ ਦੇ ਵਿੱਚ, ਇੱਕ ਕੀ ਹੈ, ਇੱਕ ਅਸੂਲ ਦੇ ਵਿੱਚ, ਕੋਈ ਮੈਂ ਨਹੀਂ ਬਣਾਇਆ, ਨਾ ਕੋਈ ਮੁਸ਼ਕਲ ਕੁਸ਼ਾ ਤੇ ਨਾ ਕੋਈ ਮੇਰੀ ਕਬੀਨਾ ਹੈ ਤੇ ਨਾ ਕੋਈ ਕਬੀਨਾ ਦੇ ਵਿੱਚ ਜਾਮਲ ਹੈ, ਨਾ ਕੋਈ ਮੇਰੇ ਵਜ਼ੀਰ ਨੇ ਜਿਹੜੇ ਮੇਰੇ ਤੱਕ ਲੈ ਕੇ ਆਉਂਦੇ ਨੇ ਫਾਈਲਾਂ ਲੈ ਕੇ ਆਉਂਦੇ ਨੇ, ਐਸਾ ਕੋਈ ਨਿਜ਼ਾਮ ਨਹੀਂ ਮੇਰਾ। ਅੱਛਾ ਜੀ, ਤੇ ਦੂਜੀ ਬਾਤ ਇਸ ਦੇ ਵਿੱਚ ਜ਼ਿਹਾਰ, ਜ਼ਿਹਾਰ ਕੀ ਹੁੰਦਾ? ਜ਼ਿਹਾਰ ਹੁੰਦਾ ਉਹ ਜਿਹੜਾ ਮੈਂ ਤੁਹਾਨੂੰ ਦੱਸਿਆ ਬਈ ਉਹਦੇ ਤੇ ਪੱਕੇ ਹੋ ਗਏ, ਜ਼ਿਹਾਰ ਹੁੰਦਾ ਬਈ ਆਪਦੀ ਬੇਗਮ ਨੂੰ ਆਖ ਦੇਣਾ ਤੂੰ ਮੇਰੀ ਮਾਂ ਤਰ੍ਹਾਂ, ਉਹ ਸਮਝੋ ਪੱਕੀ ਤਲਾਕ ਹੋ ਗਈ, ਉਸਦਾ ਹੁਕਮ ਦੱਸਿਆ ਗਿਆ ਇਸ ਸੂਰਤ ਮੁਬਾਰਕਾ ਵਿੱਚ। ਤੇ ਤੀਜੀ ਚੀਜ਼ ਇਹ ਕਿ ਮੁਤਬੰਨਾ ਬਣਾਉਣਾ, ਮੁਤਬੰਨਾ ਕੀ ਬਣਾਉਣਾ, ਕਿਸੇ ਨੂੰ ਬੱਚਾ ਕਿਸੇ ਦਾ ਲੈ ਲੈਣਾ, ਹਾਂਜੀ ਉਹ ਅੱਲਾਹ ਪਾਕ ਫਰਮਾਉਂਦਾ ਕਿ ਜਿਹੜਾ ਕੋਈ ਉਸ ਦਾ ਹੁਕਮ ਹੈ, ਹਾਂਜੀ ਬੱਚੇ ਦਾ ਮੂੰਹ ਬੋਲੇ ਬੱਚੇ ਦਾ ਹੁਕਮ, ਉਹਨਾਂ ਦੀ ਬਾਤ ਹੈ। ਉਹਨਾਂ ਦੀ ਸ਼ਾਦੀ ਕਰਾ ਦਿੱਤੀ ਹਜ਼ਰਤ ਜ਼ੈਨਬ ਦੇ ਨਾਲ ਨਬੀ ਅਲੈਹਿਸਸਲਾਮ, ਉਹਨਾਂ ਦੀ ਨਾ ਬਣੇ ਆਈ, ਉਹ ਤਲਾਕ ਹੋ ਗਈ,
ਹੁਣ ਨਬੀ ਅਲੈਹਿ ਸਲਾਤੁ ਵਸਲਾਮ ਦੀ ਕਰੀਬੀ ਰਿਸ਼ਤੇਦਾਰ ਹਨ, ਹਾਂਜੀ, ਤੇ ਅੱਲਾਹ ਪਾਕ ਨੇ ਆਖਿਆ ਤੁਸੀਂ ਹੁਣ ਸ਼ਾਦੀ ਕਰੋ ਜ਼ੈਨਬ ਨਾਲ, ਹਾਂਜੀ, ਤੇ ਉਹ ਉੱਥੇ ਖੱਪ ਪੈ ਕੇ ਵੇਖੋ ਵੀ ਕੈਸਾ ਨਬੀ ਹੈ, ਇਹ ਆਪਦੇ ਪੁੱਤਰ ਦੀ ਸਵਾਣੀ ਦੇ ਨਾਲ ਸ਼ਾਦੀ ਕਰ ਨਾ ਚਾਹੁੰਦਾ। ਅੱਲਾਹ ਪਾਕ ਨੇ ਆਖਿਆ ਮੁਤਬੰਨਾ ਹੈ, ਹਾਂਜੀ, ਮੂੰਹ ਬੋਲਾ ਬੈਠਿਆ, ਇਹ ਤੁਸੀਂ ਐਵੇਂ ਆਪਦੇ ਕੋਲੋਂ, ਇਹ ਸੱਕਾ ਬੇਟਾ ਨਹੀਂ, ਆਪਦੇ ਕੋਲੋਂ ਤੁਸੀਂ ਸ਼ਰੀਅਤ ਬਣਾਈ ਹੋਈ ਹੈ, ਹਾਂਜੀ, ਉਸ ਮੁਨਾਸਬਤ ਦੇ ਨਾਲ ਇਹ ਕਿ ਜਿਸ ਤਰ੍ਹਾਂ ਮੁਤਬੰਨਾ ਹਕੀਕੀ ਵਾਰਸ ਨਹੀਂ ਹੋ ਸਕਦਾ, ਇਸ ਤਰ੍ਹਾਂ ਜਿਹੜਾ ਤੁਸੀਂ ਮੁਤਬੰਨਾ ਮੇਰੇ ਬਣਾਏ ਹੋਏ ਨੇ ਅੱਲਾਹ ਪਾਕ ਦੇ, ਉਹਨਾਂ ਦੀ ਵੀ ਹਕੀਕਤ ਕੋਈ ਨਹੀਂ। ਇਹ ਜੇ ਜੀ ਅਸਲ ਮਜ਼ਮੂਨ। ਅੱਛਾ ਜੀ, ਇਹ 17 ਨੰਬਰ ਹੈ ਤੇ ਮੁਬਾਰਕਾ ਦੇ ਵਿੱਚ ਮੇਨ ਮਜ਼ਮੂਨ ਦਾ ਦਾਵਾ ਮੈਂ ਪੜ੍ਹ ਦੇਵਾਂ। ਹਾਂਜੀ, ਬਾਰੀ ਤਾਲਾ ਫਰਮਾ ਰਿਹਾ ਕੁਲ ਮਨਜ਼ਲਜ਼ੀ ਯਾਸਿਮੁਕੁਮ ਮਿਨ ਅੱਲਾਹ, ਉਹ ਕਿਹੜਾ ਬਈ ਜਿਹੜਾ ਤੁਹਾਨੂੰ ਅੱਲਾਹ ਤੋਂ ਇਲਾਵਾ ਬਚਾਵਣ ਵਾਲਾ, ਅੱਲਾਹ ਤੂੰ ਤੁਹਾਨੂੰ ਕਿਹੜਾ ਬਚਾਵਣ ਵਾਲਾ ਹੈ। ਇਨ ਅਰਾਦਾ ਬਿਕੁਮ ਸੂਆ, ਅਗਰ ਬਾਰੀ ਤਾਲਾ ਤੁਹਾਡੇ ਤੇ ਕੋਈ ਮੁਸੀਬਤ ਲਿਆਵੇ ਤੇ ਉਹ ਬਚਾਊ ਕਿਹੜਾ? ਉਧਰ ਬਾਰੀ ਤਾਲਾ ਮੁਸੀਬਤ ਲਿਆਈ ਖੜੋਤਾ ਹੈ, ਤੁਸੀਂ ਬਾਰ ਬਾਰ ਦਰਗਾਹਾਂ ਤੇ ਜਾਂਦੇ ਜੇ, ਦਰਬਾਰ ਤੇ ਆਸਥਾਨੇ ਤੇ ਅਸਥਾਨ ਆਬਾਦ ਕਰਦੇ ਜੇ, ਉਹ ਮੇਰੇ ਮੁਖਾਲਫ ਕਿਤੇ ਖੜੋਂਦੇ ਨੇ? ਹਾਂਜੀ ਬਈ, ਇਦੋਂ ਮੈਂ ਅਜਮਾਇਸ਼ ਚ ਪਾਈ ਖੜੋਤਾ, ਮੈਂ ਇਮਤਿਹਾਨ ਚ ਪਾਈ ਖੜੋਤਾ, ਉਹ ਭੱਜ ਕੇ ਤੇ ਉਹ ਮੈਂ ਮੇਰੇ ਖਿਲਾਫ ਉਹ ਤੁਹਾਨੂੰ ਦੇ ਦੱਸੀਗਾ, ਉਹ ਬੰਦਾ ਇੱਕ ਨੂੰ ਮੈਂ ਬਿਮਾਰ ਕੀਤਾ ਹੈ ਤੇ ਉਹਨੂੰ ਸ਼ਫਾ ਦੇ ਦੇਸੀ। ਵਾਹ, ਉਹ ਹੈ ਕਿਹੜਾ? ਮਨ, ਉਹ ਕੌਣ ਹੈ? ਮਨ ਜ਼ਾ ਕੌਣ ਹੈ ਵੋ? ਹਮੇ ਵੀ ਬਤਾਓ, ਬਾਰੀ ਤਾਲਾ ਦੱਸਣ ਬਈ, ਹੁਣ ਜਿਨ੍ਹਾਂ ਜਿਨ੍ਹਾਂ ਨੇ ਦਰਗਾਹਾਂ ਬਣਾਈਆਂ ਹੋਈਆਂ ਨੇ ਉਹ ਦੱਸਣ ਜੀ, ਇੱਕ ਸ਼ੇਖ ਅਬਦੁਲ ਕਾਦਰ ਜਿਲਾਨੀ ਹੈ ਜੀ ਇਰਾਕ ਜੇ, ਉਹਦਾ ਮਕਬਰਾ ਹੈ ਤੇ ਬਹੁਤ ਵੱਡਾ ਹੈ, ਇੱਕ ਤਾਂ ਉਹ ਹੈ। ਹਾਂਜੀ, ਉਹ ਬਾਰੀ ਤਾਲਾ ਉਹ ਉਹਦਾ ਹੱਥ ਚੰਗਾ ਪਾਉਂਦਾ, ਉਹ ਤਾਂ ਤੇਰੇ ਫਰਿਸ਼ਤਿਆਂ ਤੋਂ ਵੀ ਰੂਹਾਂ ਖੋ ਲੈਂਦਾ। ਹਾਂਜੀ, ਉਹ ਤੇਰਾ ਬੜਾ ਲਾਡਲਾ ਹੈ, ਤੇ ਇਹ ਦੱਸਣ ਬਈ ਬਾਰੀ ਤਾਲਾ, ਅਗਲੇ ਜਾਣ ਤਾਂ ਪੁੱਛ ਸੀ ਬਾਰੀ ਤਾਲਾ, ਹਾਂਜੀ ਬਈ ਦੱਸੋ ਬਈ ਕਿਹੜਾ ਕਿਹੜਾ ਰੂਹਾਂ ਖੋਂਦਾ ਰਿਹਾ। ਹਾਂਜੀ, ਸੂਆ, ਹਾਂਜੀ, ਉਹ ਅਰਾਦਾ ਬੇਕੁਮ ਰਹਿਮਾ, ਤੇ ਜੇ ਰਹਿਮਤ ਕਰੇ ਇੱਥੇ ਮਜ਼ੂਫ ਹੈ, ਉਹਨੂੰ ਰੋਕਣ ਵਾਲਾ ਕਿਹੜਾ? ਹਾਂਜੀ, ਉਹ ਕਿਹੜਾ ਚੌਧਰੀ ਹੈ ਮੇਰੇ ਸਾਹਮਣੇ ਆਵਣ ਵਾਲਾ? ਹਾਂਜੀ, ਗੱਲ ਇਹ ਵਾਲਾ ਯਜਦੂਨ ਲਹੁਮ ਮਿਨ ਦੂਨ ਇਲਾਹ ਵਲੀਯਮ ਵਲਾ ਨਸੀਰਾ, ਇੱਥੋਂ ਦਾ ਇਹ ਅਤਫ ਹੈ, ਵਾਓ ਆਤਫਾ ਹੈ, ਮਤੂਫ ਲੈ ਮਜ਼ੂਫ ਹੈ, ਮੈਂ ਇਹਨਾਂ ਕੋਈ ਹਿਸਾਬ ਕਿਤਾਬ ਤੇ ਬਰਾਬਰਾਂ ਚ ਲੈਣੇ ਨੇ, ਤੇ ਇਹਨਾਂ ਨੂੰ ਵਲਾ ਯਜਦੂਨ ਲਹੁਮ, ਇਹਨਾਂ ਨੂੰ ਲੱਭਣਾ ਕੋਈ ਨਹੀਂ, ਮਿਨ ਦੂਨ ਇਲਾਹ ਹੈ ਅੱਲਾਹ ਤੋਂ ਇਲਾਵਾ, ਵਲੀਯਮ ਵਲਾ ਨਸੀਰਾ, ਇਹ ਜਿਹੜੇ ਸ਼ਿਰਕ ਕਰਦੇ ਨੇ ਇਹਨਾਂ ਦਾ ਕੀ ਕੋਈ ਵਲੀ ਨਹੀਂ ਹੋਣਾ, ਕਾਰਸਾਜ਼ ਨਹੀਂ ਹੋਣਾ, ਕੋਈ ਨਫਾ ਦੇਵਣ ਵਾਲੀ ਹਸਤੀ ਹੈ ਹੀ ਕੋਈ ਨਹੀਂ, ਬਲਾ ਨਸੀਰ ਆ, ਤੇ ਨਾ ਕਿਸੇ ਨੁਕਸਾਨ ਚੋਂ ਮੁਸੀਬਤ ਚੋਂ ਕੱਢਣ ਵਾਲੀ ਕੋਈ ਹਸਤੀ। ਹਾਂਜੀ, ਇਹ ਗੱਲ, ਇਹ ਅਸਲ ਦਾਵਾ ਹੈ। ਹਾਂਜੀ, ਇਸੇ ਤੇ ਮੂਮਨਾਂ ਨੂੰ ਪੱਕਾ ਰਵਣ ਦੀ ਤਲਕੀਨ ਹੈ, ਉਹ ਹੈ ਜਨਾ 41 ਨੰਬਰ ਹੈ ਤੇ ਮੁਬਾਰਕਾ, ਯਾ ਯੋ ਲਜ਼ੀਨ ਆਮਨੂ, ਐ ਇਮਾਨ ਵਾਲਿਓ, ਉਜ਼ਕੁਰੁੱਲਾਹ ਜ਼ਿਕਰਨ ਕਸੀਰਾ, ਅੱਲਾਹ ਪਾਕ ਨੂੰ ਬਹੁਤ ਯਾਦ ਕੀਤਾ ਕਰੋ, ਵਸੁਬਹੂ ਹੋ ਬੁਕਰਤਮ ਵਸੀਲਾ, ਤੇ ਸੁਬਹ ਸ਼ਾਮ ਤੁਹਾਡਾ ਇਹ ਕੰਮ ਹੈ ਕਿ ਅੱਖ ਹੀ ਰੱਖਣਾ, ਅੱਲਾਹ ਪਾਕ ਦਾ ਸ਼ਰੀਕ ਤਾਂ ਹੈ ਕੋਈ ਨਹੀਂ, ਅੱਲਾਹ ਪਾਕ ਨੇ ਕਿਸੇ ਨੂੰ ਇਖਤਿਆਰਾਤ ਦਿੱਤਾ ਹੀ ਨਹੀਂ ਨਫਾ ਨੁਕਸਾਨ ਦੇ, ਇਹ ਤੁਸੀਂ ਅੱਖ ਹੀ ਰੱਖਣਾ, ਲਓ ਜੀ ਸੁਬਾਨ ਅੱਲਾਹ ਦਾ ਇੱਕ ਮਨ ਹੀ, ਇਹ ਕੌਮ ਸਮਝ ਲਵੇ ਨਾ, ਆ ਤੋਬਾ ਕਰ ਜਾਵੇ, ਇਹ ਦਰਗਾਹਾਂ ਆ ਜਿੰਨੀਆਂ ਵੀ ਹੈ ਨਾ ਆਪਦੇ ਹੱਥੀ ਢਾਹ ਦੇਵੇ, ਹਾਂਜੀ, ਲੇਕਿਨ ਜਿਹੜਾ ਅਣਭੰਦਾ ਹੋ ਜਾਵੇ, ਅਣਭੰਦਾ ਅਸੀਂ ਹੋ ਗਏ ਅਣਭੰਦੇ, ਹਾਂਜੀ, ਤੇ ਹੁਣ ਉਹਦਾ ਕੀ ਹੈ? ਅੱਗੇ ਫਰਮਾਇਆ ਜਾ ਰਿਹਾ ਬਈ ਨਬੀ ਅਲੈਹਿ ਸਲਾਤੁ ਵਸਲਾਮ ਨੂੰ, ਇਹ ਆ ਗਿਆ 45 ਨੰਬਰ ਹੈ ਤੇ ਮੁਬਾਰਕਾ ਦੇ, ਯਾ ਅਯੂਹ ਨਬੀ, ਇਨਾ ਅਰਸਲਨਾ ਕਾ
ਤੁਹਾਨੂੰ ਭੇਜਿਆ ਕਿਸ ਵਾਸਤੇ? ਇਹ ਰਿਸਾਲਤ ਦੀ ਜ਼ਿੰਮੇਵਾਰੀ, ਸ਼ਾਹਿਦਨ ਸ਼ਾਹਿਦ ਬਣਾ ਕੇ ਹੁਣ ਲਾ ਗਿਆ ਇਹਨਾਂ ਦਾ ਟੁੱਚ, ਇਹਨਾਂ ਦਾ ਟੁੱਚ ਕੀ ਲੱਗਿਆ ਵੀ ਲਓ ਜੀ ਸ਼ਾਹਿਦ ਗਵਾਹ ਉਹ ਹੁੰਦਾ ਹੈ ਜਿਹੜਾ ਅੱਖੀ ਵੇਖੇ। ਨਬੀ ਸੱਲਲਾਹੁ ਅਲੈਹਿ ਵਸੱਲਮ ਹਾਜ਼ਰੋ ਨਾਜ਼ਰ ਨੇ ਹਰ ਸ਼ਾਇ ਅੱਖੀ ਵੇਖ ਰਹੇ ਨੇ, ਇਸ ਲਈ ਸ਼ਾਹਿਦ। ਗੱਲ ਕੋਈ ਹੋ ਰਹੀ, ਗੱਲ ਤਾਂ ਹੋ ਰਹੀ ਹੈ ਤੁਹਾਨੂੰ ਗਵਾਹੀ ਲਾ ਇਲਾ ਇਲਾ ਦੀ ਦੇਵਣ ਵਾਲਾ ਬਣਾ ਕੇ ਭੇਜਿਆ। ਹਾਂਜੀ ਤੁਹਾਨੂੰ ਇਸ ਵਾਸਤੇ ਤੋਂ ਭੇਜਿਆ ਤੁਸੀਂ ਲਾ ਇਲਾ ਇਲਾ ਦੀ ਗਵਾਹੀ ਦੇ। ਉਹਨਾਂ ਨੇ ਲਿਆ ਕੇ ਤੇ ਉਹ ਹਾਜ਼ਰੋ ਨਾਜ਼ਰ ਫਿੱਟ ਕਰ ਦਿੱਤਾ। ਲਓ ਇੰਜ ਕੁਰਾਨ ਨਾਲ ਹੁੰਦੀਆਂ ਪਈਆਂ ਜੀ। ਹਾਂਜੀ ਮੁਬਸ਼ਿਰਾ ਬਾ ਮੁਬਸ਼ਿਰਾ, ਤੇ ਤੁਹਾਨੂੰ ਬਸ਼ਾਰਤ ਦੇਵਣ ਵਾਲਾ ਜਿਹੜਾ ਇਸ ਦਾਵਤ ਨੂੰ ਕਬੂਲ ਕਰ ਲਵੇ, ਜਿਹੜੀ ਗਵਾਹੀ ਤੁਸੀਂ ਦੱਸੋ ਉਹਨੂੰ ਬਸ਼ਾਰਤ ਦਿਓ ਕਿ ਤੁਹਾਡੇ ਲਈ ਜਨਤਾ ਨੇ ਬਨਜ਼ੀਰਾ ਤੇ ਖਬਰਦਾਰ ਕਰਨ ਵਾਲਾ ਬਣਾ ਕੇ ਭੇਜਿਆ ਵੀ ਜਿਹੜਾ ਇਹ ਦਾਵਤ ਕਬੂਲ ਨਹੀਂ ਕਰਦਾ ਉਹਨੂੰ ਦੱਸ ਵੀ ਤੇਰਾ ਕੀਮਾ ਬਣਾਇਆ ਜਾ ਸੀ, ਤੇਰੇ ਕਬਾਬ ਉੱਥੇ ਭੁੰਨੇ ਜਾ ਸਨ। ਬਨਜ਼ੀਰਾ ਬਦਾਈਨ ਇਲੱਲਾਹ, ਔਰ ਤੁਸੀਂ ਅੱਲਾਹ ਦੀ ਤਰਫ ਅੱਲਾਹ ਦੀ ਤੋਹੀਦ ਦੀ ਤਰਫ ਦਾਵਤ ਦੇਵਣ ਵਾਲੇ ਬਣਾ ਕੇ ਭੇਜੇ ਗਏ। ਤੁਸੀਂ ਤੋਹੀਦ ਸਮਝਾਉਣ ਵਾਲੇ ਬਣਾ ਕੇ ਭੇਜੇ ਗਏ ਹੋ ਵੀ ਇਸ ਨੇ ਹੀ ਉਸ ਦੇ ਹੁਕਮ ਨਾ। ਇਹ ਸਾਰਾ ਕੁਝ ਬਾਰੀ ਤਾਲਾ ਨੇ ਤੁਹਾਨੂੰ ਦੱਸਿਆ ਹੈ ਵੈ ਸਿਰਾਜ ਅਮ ਮੁਨੀਰਾ। ਹਾਂਜੀ ਔਰ ਤੁਹਾਨੂੰ ਨਾ ਚਮਕਦਾ ਸਿਰਾਜ ਸੂਰਜ ਬਣਾ ਕੇ ਭੇਜਿਆ। ਉਹ ਕਿਵੇਂ? ਹਨੇਰਾ ਹੀ ਹਨੇਰਾ, ਹਨੇਰਾ ਹੀ ਹਨੇਰਾ, ਵਿੱਚ ਤੁਸੀਂ ਨੂਰ ਜਿਹੜਾ ਰੋਸ਼ਨੀ ਦਾ ਮੀਨਾਰ ਬਣ ਕੇ ਫਿਰਦੇ ਜੀ। ਹਾਂਜੀ ਤੁਸੀਂ ਜੇ ਸਾਰੇ ਪਾਸੇ ਕੁਫਰ ਸ਼ਿਰਕ ਦੇ ਹਨੇਰੇ ਨੇ, ਲਾ ਇਲਾ ਇਲਾ ਦੀ ਸਦਾ ਬੁਲੰਦ ਕਰਨ ਵਾਲੇ ਤੁਸੀਂ ਜੇ, ਤੁਸੀਂ ਇੱਥੇ ਰੋਸ਼ਨੀ ਫੈਲਾਉਣੀ ਹੈ, ਤੁਸੀਂ ਸਿਰਾਜ ਅਮ ਮੁਨੀਰਾ। ਆ ਜੇ ਮਤਲਬ ਭਾਈ ਸਾਹਿਬ ਇਸ ਆਇਤ ਦਾ ਜਿਹੜੇ ਇਹ ਵੇਖਦੇ ਨਹੀਂ ਹੋ, ਸ਼ਾਹਿਦ ਅਮ ਮੁਬਸ਼ਿਰ ਅਮ ਨਜ਼ੀਰਾ ਆ ਕੇ ਤੇ ਉਹ ਆਪਦਾ ਮਤਲਬ ਸਿੱਧਾ ਕਰਨ ਨੂੰ ਫਿਰਦੇ। ਹਾਂਜੀ ਗੱਲ ਕੋਈ ਹੈ, ਹਾਂਜੀ ਗੱਲ ਤੋਹੀਦ ਦੀ ਗਵਾਹੀ ਹੈ, ਵਿੱਚੋਂ ਸ਼ਿਰਕ ਦਰਿਆਫਤ ਕਰ ਲੈਂਦਾ। ਅੱਲਾ ਪਾਕ ਰਹਿਮ ਕਰੇ ਸਾਡੇ ਤੇ, ਬਾਤ ਨੂੰ ਸਮਝਣ ਇਸੇ ਤੇ ਦਲਾਇਲ ਨੇ, ਇਸੇ ਤੇ ਤਬਸ਼ੀਰਾਂ ਨੇ, ਇਸੇ ਤੇ ਜ਼ਜਰਾਂ ਨੇ, ਇਸੇ ਤੇ ਤਕਵੀਬ ਹੈ ਪੂਰੀ ਸੂਰਤ ਮੁਬਾਰਕਾ ਦੇ ਵਿੱਚ। ਹਾਂਜੀ ਇਹ ਤਿੰਨ ਚੀਜ਼ਾਂ ਨੇ, ਇੱਕ ਅਸੂਲੀ ਹੈ, ਦੋ ਫਿਰੋਜ਼ ਇਖਤਲਾਫ ਲਾ ਲਓ, ਹਾਂਜੀ ਇੱਕ ਮੁਤਬੰਨਾ ਦਾ ਕੀ ਅਕਾਮ ਨੇ ਤੇ ਦੂਜੇ ਜ਼ਿਹਾਰ ਜ਼ਿਹਾਰ ਦੇ ਕੀ ਅਕਾਮ ਨੇ, ਉਹ ਇਨਸ਼ਾਅੱਲਾ ਆਪਾਂ ਨਾਲੋਂ ਨਾਲ ਪੜ੍ਹੀ ਰੱਖਾਂਗੇ। ਵਾਖਿਰ ਉਦਾਵਾਨਾ ਅਲਹਮਦੁਲਿਲਾਹ ਰੱਬਿਲ ਆਲਮੀਨ।